ابراهيم عليه زمان. بسم الله الرحمن الرحيم. اللهم كل وليك الحجة بن الحسن صلواتك عليه وعلى آبائه في هذه الساعة من ساعة الليل والنهار وليا وحافظا وقائدا وناصرا ودليلا وعينا حتى تسكنه أرزقا طوال وتمتعه فيها طويلا. یا رب محمد و آل محمد واجل فرج آل محمد یا کاشف الکرب عن وجه الحسین علیہ السلام اکشف کربی بے حق عقیق الحسین یا بل فضل العباس ادرکنی فی سبیل اللہ. اللہم صلی علی محمد و آل محمد. صلوات پڑھو مل کے باواز بلند. مجمع کافی ہے صلوات ڈھیلی ہے باواز بلند صلوات پڑھو. بانیان مجالس تے وسط و رزق واسطے صلوات پڑھو. بانیان مجالس تے جتنے مرحومین دنیا تو ٹر گئے انہاں دی بلندی درجات واسطے صلوات پڑھو. ایک یہی صلوات پڑھو اللہ اس صلوات دے بدلے تہاڈے گھراں تے رحمتاں دا نزول فرماوے. اعوذ باللہ من الشیطان اللین الرجیم. بسم اللہ اجازت ہے نوکری شروع کرنے کیونکہ بانی دی حیثیت رکھ دیں. اے میرا گھر ہا حاضری ضروری ہے. دعا کریں نا بھائی شہد دے مولا توفیقات چیز اضافہ فرماوے اور اے عزداری نا دے نسلہ اچ قائم و دائم فرماوے. جتنے چل کے آئے مخدومہ کونین تو انو ہر قدم تے بہترین آجر عطا فرماوے. تے دعا کریں نا مولا تو انو کسے کمینے دا محتاج نہ کرے. سلوات پڑھ گنو مل کے باواز بلند. بڑا کثیر مجمع میرے بعد بہترین ہستیاں تشریف فرما ہیں. اپنے اپنے رنگ ڈپٹی دیسن جویں مدینے والے عطا کیتا ہے کیونکہ اے فن نہیں جوانو اے سٹیج نہیں اے ممبر ہے. ایتھے آجزی دا مقام ہے ایتھے پنن دا مقام ہے. توجہ صحیح مدینے والے کریم اتنا ہے اگر کوئی مدینے والے دے دروازے تے نیت نال جھکے توجہ ہے نا بابا میرے پاسے اگر نیت نال جھکے وت صحیح اتنا لج پا لین نیت نال جھکن والے کو رشتے نال نہیں نا نال بلان دے رتبے دین دین. توجہ ہے نا بابا میرے پاسے رتبے دین دین. دیکھو دوستو جتنے بھی آئے اس گھرانے انہاں با ادب ڈیوٹی دیتی ہے وقت مدینے والے سردارا رنگ لا چھوڑا ہے تو تہاڈے جولیے چ ایک ربائی پاونا چاہندا. جلدی جلدی جڑا مینوں ٹائم دیتا گیا اس دے اندر میں گزرنا چاہندا. توجہ ہے نا بابا میرے پاسے. میں پیادا جس دل میں شاخ الفت حیدر کھلی نہیں بولے سے جڑے جوان بیٹھے ہو ڈھا میں لا لو. جس دل میں شاخ الفت حیدر کھلی نہیں اس کو کبھی سکون کی دولت ملی نہیں. ہم کو تو زندگی نے سبق ہی یہی دیا اس زندگی پہ لعنت کے جس میں علی نہیں. مولا زندگیاں کرائے مولا زندگیاں کرائے. یا علی اس زندگی پہ لعنت جوانوں مولا زندگیاں کرائے جس میں علی نہیں. دیکھو علی بغیر ساڑی گزردی نہیں چارہ ہی نہیں دوستو جوانوں بزرگو دوجھے نالوں تے اساں اے ہی فرق ہے نا. او بھی اذان دین دین اساں توجہ ہے نا بابا میرے پاس اذان دین دین اساں بھی دین دے ہیں لیکن فرق یہ ہے اشہد ان امیر المومنین کیونکہ اتھو فرق نکھڑدا پے. جوانوں بزرگو
ਹੁਣ ਮੈਂ ਪਹਿਲਾ ਜੁਮਲਾ ਪਿਆਦਾ ਪਹਿਲਾ ਜੁਮਲਾ ਆਖ ਕੇ ਚੈੱਕ ਕਰਨਾ ਚਾਹੁੰਦਾ ਮੇਰਾ ਇਹ ਮਜਮਾ ਕਿਤਨਾ ਸੁਣ ਸਕਦਾ ਹੈ। ਜਵਾਨੋ ਬਜ਼ੁਰਗੋ, ਅੱਲਾਹ ਨੇ ਜਿਤਨੇ ਅੰਬੀਆ ਹਨ ਜਬ ਤੱਕ ਨਾ ਭੁੱਲੇ ਸੋ ਮੈਂ ਜੁਮਲਾ ਬਾਰ ਬਾਰ ਦੁਹਰਾਉਂਦਾ ਰਹਾਂ, ਜਿਤਨੇ ਅੰਬੀਆ ਹਨ ਅੱਲਾਹ ਨੇ ਖਲ ਕੀਤਾ, ਜਿਤਨੇ ਅੰਬੀਆ ਹਨ ਇਹ ਆ ਅੱਲਾਹ ਦੀ ਸਿਫਾਤ ਦੇ ਮਜ਼ਾ ਰਹਿਣਾ, 14 ਅੱਲਾਹ ਦੀ ਜ਼ਾਤ ਦੇ ਮਜ਼ਾ ਰਹਿਣਾ। ਮੌਲਾ ਜ਼ਿੰਦਗੀ ਕਰਾਏ, ਮੌਲਾ ਜ਼ਿੰਦਗੀ ਕਰਾਏ, ਬੜਾ ਸੋਹਣਾ ਸੁਣ ਰਹੇ ਹੋ, ਮੌਲਾ ਜ਼ਿੰਦਗੀ ਕਰਾਏ ਜਵਾਨੋ। ਨਬੀ ਸਿਫਾਤ ਦੇ ਮਜ਼ਾ ਰਹਿਣ ਮਲੰਗ, 14 ਅੱਲਾਹ ਦੀ ਜ਼ਾਤ ਦੇ ਮਜ਼ਾ ਰਹਿਣ। ਇਹ ਚਾਹੇ ਮਸ਼ਰਕ ਕੋ ਮਗਰਬ ਬਣਾ ਦੇਵੇ, ਮਗਰਬ ਕੋ ਮਸ਼ਰਕ ਬਣਾ ਦੇਵੇ, ਹੁਣ ਤੁਹਾਡੀ ਪਿਆਰੀ ਚੁੱਪ ਦੀ ਕਸਮ ਹੈ, ਇਹ ਚਾਹੇ ਤਾਂ ਮਰਦ ਕੋ ਔਰਤ ਬਣਾ ਦੇਵੇ, ਔਰਤ ਕੋ ਮਰਦ ਬਣਾ ਦੇਵੇ। ਇਹ ਚਾਹੇ ਇਹ ਮਰਜ਼ੀ ਦੇ ਮਾਲਿਕ ਹੈ ਨਾ, ਇਹ ਮਰਜ਼ੀ ਦੇ ਮਾਲਿਕ ਹੈ ਅੱਲਾਹ ਕਾਇਨਾਤ ਹੀ ਨਾ, ਤਵੱਜੋ ਹੈ ਨਾ ਬਾਬਾ ਮੇਰੇ ਪਾਸੇ, ਸਲਵਾਤ ਪੜ੍ਹੋ ਮਿਲ ਕੇ ਬਾਬਾ ਜੇ ਬੁਲਾਨ। ਅੱਲਾਹ ਨੇ ਕਾਇਨਾਤ ਹੀ ਨਾ 14 ਵਾਸਤੇ ਖਲ ਕੀਤੀ, ਕਿਉਂਕਿ ਮਾਲਿਕ ਫਰਮਾਉਂਦਾ ਹੈ ਐ ਮੇਰਾ ਹਬੀਬ, ਅਗਰ ਤੂੰ ਨਾ ਹੁੰਦਾ ਕਾਇਨਾਤ ਨਾ ਬਣੇਂਦਾ। ਹੈਡਾ ਮੈਂ ਡਾਲਿਓ, ਇਹ ਬਹੁਤ ਬੜਾ ਜੁਮਲਾ ਹੈ ਸਮਝਣ ਵਾਸਤੇ। ਮੇਰਾ ਹਬੀਬ, ਤੂੰ ਨਾ ਹੁੰਦਾ ਕਾਇਨਾਤ ਨਾ ਬਣੇਂਦਾ, ਤੂੰ ਨਾ ਹੁੰਦਾ ਕਾਇਨਾਤ ਨਾ ਬਣੇਂਦਾ, ਤੂੰ ਨਾ ਹੁੰਦਾ ਕਾਇਨਾਤ ਨਾ ਬਣੇਂਦਾ। ਜਵਾਨੋ ਹੈਡਾ ਮੈਂ ਡਾਲਿਓ, ਬਣੀ ਮੁਹੰਮਦ ਮੁਸਤਫਾ ਵਾਸਤੇ ਹੈ। ਮੁਹੰਮਦ ਮੁਸਤਫਾ ਦੁਨੀਆ ਤੂੰ ਚਲੇ ਗਏ, ਬੁਰਕਾ ਵਟਾ ਗਏ, ਮੁਹੰਮਦ ਮੁਸਤਫਾ ਚਲੇ ਗਏ, ਬੜੀ ਮੁਹੰਮਦ ਵਾਸਤੇ ਹੈ। ਹੁਣ ਮੁਹੰਮਦ ਦੇ ਬਾਅਦ ਖੜਨ ਦਾ ਮਕਸਦ, ਉਹ ਜਵਾਨਾ ਬਜ਼ੁਰਗਾ ਤੁਹਾਡੀ ਪਿਆਰੀ ਚੁੱਪ ਦੀ ਕਸਮ ਹੈ, ਬੜੀ ਮੁਹੰਮਦ ਵਾਸਤੇ। ਇੱਕ ਮੁਹੰਮਦ ਟੁਰ ਗਏ, 14 ਪਰਦੇ 'ਚ ਬਾਕੀ ਹੈ। ਯਾ ਅੱਲਾਹ, 14 ਮੁਹੰਮਦ 14 ਪਰਦੇ 'ਚ ਬਾਕੀ ਹੈ, ਉਸ ਆਣਾ ਹੈ ਕਾਇਨਾਤ ਉਸਦੇ ਵਾਸਤੇ ਬਾਕੀ ਹੈ। ਜਵਾਨੋ ਬਜ਼ੁਰਗੋ, ਮੈਂ ਕਿਹਾ ਕਿ ਕਾਇਨਾਤ ਦੇ ਮਾਲਿਕ ਹਨ, ਕਾਇਨਾਤ ਦੇ ਵਾਰਿਸ ਹਨ। ਇੱਕ ਦੀ ਸਰਕਾਰ ਗੁਜ਼ਰ ਰਹੇ ਹਨ ਕੂਫੇ ਦੇ ਗਲੀਆਂ, ਤਵੱਜੋ ਮੇਰੇ ਪਾਸੇ ਹੋਵੇ ਬਾਬਾ ਜੀ, ਕੂਫੇ ਦੇ ਗਲੀਆਂ 'ਚੋਂ ਗੁਜ਼ਰ ਰਹੇ, ਬੜਾ ਸੋਹਣਾ ਬੈਠੇ ਸੁਣਦੇ ਹੋ, ਮੈਂ ਮੁਤਮਈਨ ਹੋ ਕੇ ਪੜ੍ਹਦਾ ਖੜਾ, ਮੈਂ ਕਦੀ ਨਹੀਂ ਆਖਿਆ ਮੈਨੂੰ ਦਾਤ ਜ਼ਿਆਦਾ ਮਿਲੇ ਅਤੇ ਬੰਦਾ ਜ਼ਾਕਿਰ ਹੋਵੇ, ਨਹੀਂ, ਇਹ ਅਤਾ ਆਲ ਮੁਹੰਮਦ ਹੈ। ਇੱਥੇ ਹਾਜ਼ਰੀ ਲਵਾਉਣੀ ਹੈ ਜਿਹੜੀ ਪਰਦੇ 'ਚ ਆਈ ਬੈਠੀ ਹੈ, ਤੁਹਾਡੇ ਸਾਡੇ ਹੱਕ 'ਤੇ ਦੁਆ ਕਰਕੇ ਜਾ ਸੀ। ਸਰਕਾਰ ਗੁਜ਼ਰ ਰਹੇ ਕੂਫੇ ਦੇ ਸ਼ਹਿਰ 'ਚੋਂ, ਇੱਕ ਦਰਜੀ ਹੈ, ਹੈਡ ਹਾਮੇ ਦਾਲਿਓ, ਇਹ ਇਸ਼ਕੀਆ ਅਸ਼ਾਰ ਵੀ ਆਖ ਰਹੀ ਹੈ ਔਰ ਇਹ ਕੱਪੜੇ ਵੀ ਸੀ ਰਹੀ ਹੈ। ਮੀਆਂ ਸਾਹਿਬ, ਇਸ਼ਕਾ ਅਸ਼ਾਰ ਵੀ ਆਖ ਰਹੀ ਹੈ ਅਰਬੀ 'ਚ, ਗੁਣਗੁਣਾ ਰਹੀ ਹੈ ਅਤੇ ਕੱਪੜੇ ਵੀ ਸੀ ਰਹੀ ਹੈ। ਸਰਕਾਰ ਅਮੀਰ ਉਲ ਮੋਮਿਨੀਨ ਰੁਕ ਗਏ ਇਸ ਦੀ ਦੁਕਾਨ ਦੇ ਸਾਹਮਣੇ। ਸਰਕਾਰ ਫਰਮਿੰਦਨ, ਬੰਦਾ ਹੈ ਖੁਦਾ ਕਿਆ ਬੈਠਾ ਆਦੇ ਦੇਖ ਕੇ, ਸਰਕਾਰ ਕੱਪੜੇ ਬੈਠਾ ਸੀਨਾ, ਇੱਕ ਸ਼ੁਗਲ ਬਣਾਈ ਬੈਠਾ, ਤਵੱਜੋ ਮੇਰੇ ਪਾਸੇ ਹੋਵੇ, ਮੈਂ ਇੱਕ ਸ਼ੁਗਲ ਬਣਾਈ ਬੈਠਾ, ਕੱਪੜੇ ਸੀਂਦਾ ਬੈਠਾ, ਮੇਰਾ ਟਾਈਮ ਪਾਸ ਹੋ ਜਾਵੇ। ਸਰਕਾਰ ਮੁਸਕਰਾ ਕੇ ਫਰਮਾਉਂਦੇ, ਅਗਰ ਅਲੀ ਉਲ ਵਲੀ ਉੱਲਾ ਪੜ੍ਹਦਾ ਹੈ ਤਾਂ ਵਟ ਹਲਾਲ 'ਚ ਹਰਾਮ ਨਾ ਮਿਲਾ। ਉਹ ਮੌਲਾ ਜ਼ਿੰਦਗੀਆਂ ਕਰਾਏ, ਉਹ ਮੌਲਾ ਜ਼ਿੰਦਗੀਆਂ ਕਰਾਏ, ਹਲਾਲ 'ਚ ਹਰਾਮ ਨਾ ਮਿਲਾ। ਅਗਰ ਅਲੀ ਉਲ ਵਲੀ ਉੱਲਾ ਪੜ੍ਹਦਾ ਹੈ, ਮੌਲਾ ਕਿਆ ਕਰਾਂ? ਸਰਕਾਰ ਫਰਮਾਏ ਕੁਰਾਨ ਪੜ੍ਹ, ਸਰਕਾਰ ਫਰਮਾਏ ਕੁਰਾਨ ਪੜ੍ਹ। ਜਵਾਨੋ ਕੁਰਾਨ ਦਾ ਨਾਮ ਆਏ ਦੇਖਿਆ ਤੇ ਸਰਕਾਰ ਹਸਰਤ ਬੜੀ ਹੈ ਜੋ ਮੈਂ ਕੁਰਾਨ ਪੜ੍ਹਾ, ਲੇਕਿਨ ਸ਼ੂਮੀ ਹੈ ਕਿਸਮਤ, ਮੈਂ ਛੋਟਾ ਹਾਂ ਤਾਂ ਵਾਲਦੈਨ ਦੁਨੀਆ ਤੋਂ ਗੁਜ਼ਰ ਗਏ, ਸਰਕਾਰ ਪੜ੍ਹ ਨਹੀਂ ਸਕਿਆ। ਸ਼ੌਕ ਹੈ ਅਮੀਰ ਉਲ ਮੋਮਿਨੀਨ ਮੁਸਕਰਾ ਪੈਣ, ਸਰਕਾਰ ਫਰਮਾਉਂਦੇ ਤੈਨੂੰ ਸ਼ੌਕ ਹੈ ਤੇ ਮੈਂ ਵਾਰਿਸ ਕੁਰਾਨ ਹਾਂ, ਤੈਨੂੰ ਸ਼ੌਕ ਹੈ ਮੈਂ ਵਾਰਿਸ ਕੁਰਾਨ ਹਾਂ, ਆਦੇ ਮੌਲਾ ਤੁਸੀਂ ਮੈਨੂੰ ਪੜ੍ਹਾ ਸੋ। ਹੁਣ ਜਿਹੜੇ ਜਵਾਨ ਬੈਠੇ ਹੋ, ਤੁਸੀਂ ਮੈਨੂੰ ਪੜ੍ਹਾ ਸੋ। ਸਰਕਾਰ ਫਰਮਾਏ ਪੜ੍ਹਾ ਸਾਂ, ਆਦੇ ਮੌਲਾ ਵਤ ਮੈਨੂੰ ਟਾਈਮ ਦਿਓ, ਮੈਂ ਮਸਜਿਦ ਦੇ ਕੂਫਾ 'ਚ ਆ ਜਾਇਆ ਕਰਸਾਂ, ਤੁਸੀਂ ਮੈਨੂੰ ਕੁਰਾਨ ਪੜ੍ਹਾਏ, ਸ਼ੌਕ ਤਾਂ ਬੜਾ ਹਾ, ਤੁਸੀਂ ਮੈਨੂੰ ਟਾਈਮ ਦਿਓ। ਅਲੀ ਦੇ ਚਿਹਰੇ 'ਤੇ ਜਲਾਲ ਆਏ, ਅਲੀ ਮੌਲਾ ਮੁਸਕਰਾ ਕੇ ਫਰਮਾਉਂਦੇ, ਮੈਨੂੰ ਦੇਖ, ਅਲੀ ਟਾਈਮਾਂ ਦਾ ਮੁਹਤਾਜ ਨਹੀਂ, ਅਲੀ ਟਾਈਮਾਂ ਦਾ ਮੁਹਤਾਜ ਨਹੀਂ। ਆਦੇ ਮੌਲਾ ਵੱਲ ਕਿਵੇਂ ਕਰਸੋ? ਮੌਲਾ ਫਰਮਾਉਂਦੇ ਮੇਰੇ ਨਜ਼ਦੀਕ ਆ, ਹੈਡਾ ਮੈਂ ਦਾ ਲਿਓ, ਕੰਨ ਲਾਏ ਲੈ ਇਸ ਮੌਲਾ ਦੇ ਲੱਭਾ ਨਾਲ, ਅਤੇ ਮੌਲਾ ਨੇ ਇਸ ਪੜਿਆ, ਪਲਕ ਝਪਕਣ ਦੀ ਦੇਰ ਆਈ, ਇਹ ਪਿੱਛਾ ਹਟਿਆ, ਹੱਥ ਬਣ ਗਿਆ, ਦੇ ਮੌਲਾ ਮੈਨੂੰ ਦੱਸੋ, ਕੁਰਾਨ ਸੁਣਾਵਾਂ, ਤੌਰਾਤ ਸੁਣਾਵਾਂ, ਜ਼ਬੂਰ ਸੁਣਾਵਾਂ?
ਮੌਲਾ ਮੈਨੂੰ ਦੱਸੋ ਮੈਂ ਕਿਆ ਸੁਣਾਵਾਂ ਜਵਾਨੋ ਬਜ਼ੁਰਗੋ ਬਸ ਫਜ਼ਾਇਲ ਦਾ ਆਖਰੀ ਜੁਮਲਾ ਮੇਰੀ ਡਿਪਟੀ ਹੋ ਗਈ ਕਿਉਂਕਿ ਮਕਸਦ ਹੈ ਹਾਜ਼ਰੀ ਲਵਾਉਣਾ ਮੈਂ ਸਫ਼ਰ ਕਰਨਾ ਹੈ ਜਵਾਨੋ ਬਜ਼ੁਰਗੋ ਮੈਂ ਕਿਆ ਖਾਏ ਜਿਸ ਵੇਲੇ ਇਹ ਇੱਕ ਮੁਨਾਫਿਕ ਸੁਣਿਆ ਨਾ ਕਿਉਂਕਿ ਮੁਨਾਫਿਕ ਹਰ ਜਗ੍ਹਾ ਮੌਜੂਦ ਹੁੰਦੇ ਨੇ ਮੁਨਾਫਿਕ ਸੁਣਿਆ ਦੌਰ ਪਿਆ ਮਸਜਿਦ ਕੂਫਾ ਦੇ ਦਰਵਾਜ਼ੇ 'ਤੇ ਆਏ ਦੇਖਿਆ ਤੇ ਕੂਫੀਓ ਤੁਹਾਨੂੰ ਪਤਾ ਹੈ ਉਹਨਾਂ ਆਖਿਆ ਕਿਆ ਉਸ ਆਖਿਆ ਅੱਜ ਮੈਂ ਦੇਖ ਆਇਆ ਇੱਕ ਜਾਹਿਲ ਨੂੰ ਕਾਰੀਏ ਕੁਰਾਨ ਬਣਾ ਦਿੱਤਾ ਹੈ ਇੱਕ ਜਾਹਿਲ ਨੂੰ ਅਲੀ ਕਾਰੀਏ ਕੁਰਾਨ ਬਣਾ ਛੋੜਾ ਹੈ ਉਸ ਆਖਿਆ ਅਲੀ ਕਾਰੀਏ ਕੁਰਾਨ ਜਾਹਿਲ ਨੂੰ ਉਹਨਾਂ ਆਖਿਆ ਹਾਂ ਜਾਂ ਸਰਕਾਰ ਅਮੀਰ ਉਲ ਮੋਮਿਨੀਨ ਖਿਰਾਮਾ ਖਿਰਾਮਾ ਚੱਲਦੇ ਇਸ ਦੇ ਕੋਲ ਆਏ ਮੌਲਾ ਫਰਮੇ ਨੇ ਕਿਆ ਆਖਿਆ ਜੀ ਇਹ ਆਦੇ ਮੌਲਾ ਮੈਂ ਤੇ ਸਿੰਧਾ ਖੜਾ ਜੋ ਇਹ ਤਾਂ ਕੋਈ ਮੌਜਾ ਹੋ ਗਿਆ ਹੈ ਇੱਕ ਜਾਹਿਲ ਨੂੰ ਆਲਮ ਬਣਾ ਦਿੱਤਾ ਹੈ ਕਿਉਂਕਿ ਇਹ ਉਹ ਵਾਰਿਸ ਹਨ ਅਗਰ ਚਾਹੇ ਜਾਹਿਲ ਨੂੰ ਆਲਮ ਬਣਾ ਦਿੰਦੇ ਨੇ ਆਲਮ ਨੂੰ ਜਾਹਿਲ ਬਣਾ ਦਿੰਦੇ ਜਾਹਿਲ ਨੂੰ ਆਲਮ ਬਣਾ ਦਿੰਦੇ ਆਖਿਰ ਹੁਣ ਸਰਕਾਰ ਕੋਲ ਆਏ ਆਦਨ ਮੈਂ ਦੱਸਦਾ ਖੜਾ ਮੌਜਾ ਹੋ ਗਿਆ ਤੁਸਾਂ ਇੱਕ ਜਾਹਿਲ ਨੂੰ ਆਲਮ ਬਣਾ ਛੋੜਿਆ ਮੌਜਾ ਹੋ ਗਿਆ ਅਲੀ ਮੌਲਾ ਮੁਸਕਰਾ ਕੇ ਫਰਮਾਉਂਦੇ ਨੇ ਮੈਨੂੰ ਨੇ ਜੇ ਕੋ ਤੁਸਾਂ ਮੌਜਾ ਆਉਂਦੇ ਹੋਏ ਅੱਜ ਕੱਲ੍ਹ ਅਲੀ ਦੀ ਆਦਤ ਬਣ ਗਈ ਹੈ ਸਲਵਾਤ ਪੜ੍ਹ ਗਿਨੋ ਮਿਲ ਕੇ ਬਾਬਾ ਜੇ ਬੁਲਾ ਯਾ ਸਯਦ ਬਸ ਇੱਜ਼ਤ ਵੀ ਬੜੀ ਥੀ ਤੋ ਮੁਸੀਬਤ ਵੀ ਬੜੀ ਥੀ ਲੱਖ ਫਜ਼ਾਇਲ ਪੜ੍ਹੇ ਵਜਨ ਜਿਹੜੀ ਬਕੀਆ ਛੋੜ ਕੇ ਆ ਬਾਲੀ ਹੈ ਉਹ ਤੇਰੇ ਮੇਰੇ ਫਜ਼ਾਇਲ ਪੜ੍ਹ ਸੁਣਨ ਨਹੀਂ ਆਉਂਦੀ ਜਵਾਨੋ ਯਾ ਸਯਦ ਦੁਆ ਕਰੇ ਨਾ ਮੌਲਾ ਧੀਆਂ ਦੇ ਗੁਰ ਕੇ ਸਲਾਮਤ ਰੱਖੀ ਦਿਲ ਤੋਂ ਕੁਝ ਹੋ ਰਿਹਾ ਮੁਫਤੀ ਸਾਹਿਬ ਪੜ੍ਹਦੇ ਪਏ ਹਨ ਸ਼ਹਿਜ਼ਾਦਾ ਅਲੀ ਅਕਬਰ ਜਵਾਨੋ ਬਜ਼ੁਰਗੋ ਦੋ ਵੈਣ ਉਹਦੇ ਪੜ੍ਹਦਾ ਜਿਹਦੀ ਉਮਰ ਆ ਥੋੜ੍ਹੀ ਹੈ ਦੁੱਖ ਜ਼ਿਆਦਾ ਹੈ ਅਲਹਮਦੁਲਿਲਾ ਮੈਂ ਨੌਕਰਾਂ ਮਲੰਗ ਮੈਂ ਨੌਕਰਾਂ ਜਿਹੜੇ ਧੀਆਂ ਨੇ ਬੈਠੇ ਹੋ ਤੋ ਮੈਂ ਕਿਹਾ ਆਖਿਆ ਜੁਮਲੇ ਉਸ ਮਾਸੂਮਾਂ ਦੇ ਪੜ੍ਹਨਾ ਚਾਹੁੰਦਾ ਜਿਹਦੀ ਉਮਰ ਆ ਥੋੜ੍ਹੀ ਹੈ ਦੁੱਖ ਜ਼ਿਆਦਾ ਹੈ ਉਹ ਕੋਈ ਘਰ ਨਹੀਂ ਜਿਹੜਾ ਧੀ ਤੋਂ ਖਾਲੀ ਅਸੀਂ ਹੈਡ ਹਾਮਿਦ ਰਾਜਨਪੁਰ ਦਾ ਦੂਰ ਦੂਰ ਤੋਂ ਆਏ ਮੈਂ ਬੁਕਾਣੀ ਜਵਾਨੋ ਬਜ਼ੁਰਗੋ ਮਿੰਬਰ ਦੀ ਕਸਮ ਏ ਹੁਣ ਇਹ ਮੇਰਾ ਜੁਮਲਾ ਨਹੀਂ ਜ਼ਿਆਰਤ ਨਾਹੀ ਹੈ ਇਮਾਮੇ ਜ਼ਮਾਨਾ ਦਾ ਜੁਮਲਾ ਹੈ ਸਰਕਾਰ ਰੋ ਕੇ ਫਰਮੇਂਦੇ ਬੈਠੇ ਮੇਰਾ ਸਲਾਮ ਹੋਵੇ ਉਸ ਖੂਨ 'ਤੇ ਜਿਹੜਾ ਕਰਬਲਾ ਤੋਂ ਲੈ ਕੇ ਸ਼ਾਮ ਦੇ ਰਸਤੇ 'ਤੇ ਹੀ ਬੰਧ ਨਹੀਂ ਹੋਏ ਬਿਸਮਿਲ੍ਲਾ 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 ਮੈਂ ਨੌਕਰਾਂ ਬੜੀ ਮਨਜ਼ੂਰੀ ਵਾਲੀ ਮਜਲਿਸ ਹੈ ਵੇਖ ਰਹੀਆਂ ਹਰ ਅੱਖ ਮੁਕਾਉਣ ਵਾਸਤੇ ਤਿਆਰ ਹੋ ਗਈ ਏ ਉਹ ਜਵਾਨੋ ਬਜ਼ੁਰਗੋ ਮੇਰੇ ਇਮਾਮ ਕਾਖ ਹੈ ਮੇਰਾ ਸਲਾਮ ਹੋਵੇ ਉਸ ਖੂਨ 'ਤੇ ਜਿਹੜਾ ਸ਼ਾਮ ਦੇ ਰਸਤੇ 'ਤੇ ਹੀ ਬੰਦ ਨਹੀਂ ਹੋਇਆ ਜਵਾਨੋ ਬਜ਼ੁਰਗੋ ਪੁੱਛੋ ਕਿਹੜਾ ਖੂਨ ਆ ਇਹ ਸੈਣ ਸ਼ਕੀਨਾ ਦੇ ਕੰਨਾਂ ਦਾ ਖੂਨ ਆ ਸ਼ਾਮ ਵਿੱਚ ਕਿਸੇ ਬੱਚੀ ਪੁੱਛਿਆ ਹੈ ਮਾਸੂਮਾ ਤੇਰੇ ਕੰਨ ਜ਼ਖਮੀ ਕਿਉਂ ਹੋਏ ਰੋ ਕੇ ਆਦੀ ਆਈ ਮੇਰੇ ਕੰਨ ਇਸ ਵਾਸਤੇ ਜ਼ਖਮੀ ਹੈ ਨਾ ਬਾਬੇ ਦਾ ਕਾਤਿਲ ਮੇਰਾ ਦੁਰ ਲਾ ਗਏ ਉਹ ਜਵਾਨਾ ਉਹ ਬੱਚੀ ਆਦੀ ਹੈ ਦੁਰ ਲਾਏ ਵਜਨ ਕੰਨ ਜ਼ਖਮੀ ਤਾਂ ਨਹੀਂ ਆਉਂਦੇ ਹੈਡ ਹਾਮੇ ਨਾਲੇ ਉਹ ਰੋ ਕੇ ਆਦੀ ਹੈ ਬੇਸ਼ੱਕ ਤੂੰ ਠੀਕ ਪਈ ਆਦੀ ਹੈ ਮਿੰਬਰ ਦੀ ਕਸਮ ਹੈ ਰੋ ਕੇ ਆਦੀ ਤੂੰ ਠੀਕ ਪਈ ਆਦੀ ਹੈ ਲੇਕਿਨ ਜਿਹੜੀ ਹਾਲਤ ਚ ਲਾਏ ਇੰਜ ਲਾਏ ਇਸ ਕੰਨ ਅਜਾ ਤੱਕ ਜ਼ਖਮੀ ਹੈ ਯਾ ਸਯਦਾ ਮੈਂ ਨੌਕਰਾਂ ਜਿਨ੍ਹਾਂ ਦੇ ਘਰ ਛੋਟੀ ਔਲਾਦ ਆ ਗਈ ਹੈ ਮੇਰੀ ਸੈਣ ਰਬਾਬ ਮੁਕਾਨ ਜਲਣ ਫਕਤ ਦੋ ਜੁਮਲੇ ਟਵਾਇਣ ਜਵਾਨੋ ਬਜ਼ੁਰਗੋ ਆਇਤ ਉਲ ਗੁਲ ਬੇਗਾਨੀ ਫਰਮੇਂਦੇ ਰਹਿੰਦੇ ਹੈ ਜ਼ਾਕਿਰ ਪੜ੍ਹਦੇ ਯੋ ਮਾਸੂਮ ਸ਼ਕੀਨਾ ਜ਼ਾਲਿਮ ਤਮਾਚੇ ਬਰੇਦੇ ਸਰਕਾਰ ਫਰਮੇਂਦੇ ਨਹੀਂ ਮਖਸੂਸ ਨਹਾ ਜਿੱਥਾ ਦੇਖ ਕੇ ਲਿਆ ਉਥਾ ਹੀ ਜ਼ੁਲਮ ਕਰੇਗਾ ਰੋ ਕੇ ਆਖਿਆ ਕਮੀਨਾ ਮੈਂ ਕਹਿਣਾ ਯਾ ਸਯਦਾ ਯਾ ਸਯਦਾ ਯਾ ਸਯਦਾ ਬੜੀ ਮਨਜ਼ੂਰੀ ਵਾਲੀ ਮਜਲਿਸ ਹੈ ਮੈਂ ਨੌਕਰਾਂ ਇਹ ਹੁਣ ਜੁਮਲਾ ਆਪਣੇ ਮਾਵਾਂ ਭੈਣਾਂ ਧੀਆਂ ਵਾਸਤੇ ਪੜ੍ਹਨਾ ਚਾਹੁੰਦਾ ਜਵਾਨੋ ਬਜ਼ੁਰਗੋ ਦੁਆ ਮੰਗੀ ਕਰੋ ਸ਼ਾਲਾ ਕਹੀਂ ਦੀ ਧੀ ਦੁਖੀ ਨਾ ਹੋਵੇ ਉਹ ਜਵਾਨੋ ਸ਼ਰੀਫ ਮਰ ਵੇਂਦੇ ਧੀਆਂ ਦੇ ਦੁੱਖ ਬਰਦਾਸ਼ਤ ਨਹੀਂ ਕਰ ਸਕਦੇ ਮੈਂ ਕੁਰਬਾਨ ਵਜਾਂ ਦੀਨ ਤੇ ਖਰਚਾ ਹੋਇਆ ਜ਼ਹਰਾਂ ਦੀਆਂ ਧੀਆਂ ਦਾ ਕਬਰਾਂ ਨਾਲ ਕਬਰਾਂ ਨਹੀਂ ਰਲੀਆਂ ਕੋਈ ਸ਼ਾਮ ਏ ਕੋਈ ਕਰਬਲਾ ਬਿਸਮਿਲ੍ਲਾ ਅਜਰੋ ਕਮਨ ਅੱਲਾ ਅਜਰੋ ਕਮਨ ਅੱਲਾ ਬੜੀ ਮਨਜ਼ੂਰੀ ਵਾਲੀ ਮਜਲਿਸ ਹੈ ਜਵਾਨੋ ਬਜ਼ੁਰਗੋ ਮੈਂ ਹੁਣ ਦੋ ਵੈਣ ਪੜ੍ਹ ਲੈਣ
ਸ਼ਾਮ ਵਿੱਚ ਰੋਵੇ ਹਨ। ਹੁਣ ਸੱਤਵੀਂ ਮੁਹਰਮ ਦੀ ਤਸੀ ਆਈ ਅਤੇ ਪਾਣੀ ਮੰਗਿਆ, ਲੋਕ ਪਾਣੀ ਦੇਵੇ ਨਾ ਕਿਥਾ ਹੀ ਮੰਜ਼ਲ 'ਤੇ ਪਾਣੀ ਮਿਲ ਵਜੇ ਹਾਂ, ਆਪ ਨਾ ਪੀਂਦੀ ਆਈ ਸੱਜਾ ਔਰ ਗੋਲ ਆਖੜਿਆ, ਕਹਿਦੀ ਜ਼ੰਜੀਰ ਤੱਪ ਗਏ ਹੋਸਲ, ਕਹਿਦੀ ਕੜੀਆਂ ਵਧਾ ਬਚ ਜੋ ਮੇਰਾ ਹਿੱਕ ਗਈ ਹੈ, ਕਹਿਦੀ ਮੈਂ ਤੇਰੇ ਜ਼ੰਜੀਰ ਠੰਡੇ ਕਰਾਂ, ਉਹ ਜਵਾਨਾ ਪੀਂਦੀ ਨਾ ਆਈ, ਮੰਗਦੀ ਆਈ ਪੀਂਦੀ ਨਾ ਆਈ। ਸੱਤਵੀਂ ਮੁਹਰਮ ਦੀ ਤਸੀ ਆਈ, ਹੁਣ ਜਵਾਨਾ ਬਜ਼ੁਰਗੋ ਜ਼ਿੰਦਾ ਨੂੰ ਮਿਲਾ ਹੈ ਜਿਹਦੀ ਛੱਤ ਕੋਈ ਨਾ ਆਈ, ਬਜ਼ੁਰਗ ਜਿਹੜੇ ਬੈਠੇ ਹੋ ਜ਼ਿੰਦਾ ਨੂੰ ਮਿਲਾ ਜਿਹਦੀ ਛੱਤ ਕੋਈ ਨਾ ਆਈ। ਮੇਰੀ ਸੈਣ ਰੋਵੇ ਹਾਂ, ਇੱਕ ਨਹੀਂ ਬਾਬੇ ਕੋ ਖਾਬ ਵਿੱਚ ਡਿੱਠਣ, ਹੱਥ ਵਧਾ ਕੇ ਅੱਜ ਆਓ ਮੇਰਾ ਗਰੀਬ ਬਾਬਾ, ਬਾਬਾ ਧੀ ਰੁਲ ਗਈ ਆਈ, ਬਾਬਾ ਮੈਨੂੰ ਦੇਖ, ਮੈਂ ਸ਼ਾਮ ਵਿੱਚ ਤਮਾਚੇ ਵਧੀ ਜਲੇਂਦੀ ਆ। ਜਿਹੜੇ ਧੀਆਂ ਵਾਲੇ ਬੈਠੇ ਹੋ ਰੋ ਕੇ ਅੰਦਰ ਧੀ ਰੁਲ ਗਈ ਆਈ, ਬਾਬਾ ਖਾਬ ਵਿੱਚ ਡਿੱਠਾ, ਸੱਜੇ ਦੀਆਂ ਜ਼ੁਲਫਾਂ ਖੱਬੇ ਵਲੀਆਂ ਹੋਈਆਂ, ਖੱਬੇ ਦੀਆਂ ਸੱਜੇ ਵਲੀਆਂ ਹੋਈਆਂ, ਦਾੜੀ ਚ ਰੱਤ ਰੇਤ ਰਲੀ ਹੋਈ ਆਈ, ਰੋ ਕੇ ਆਦੀ ਆਈ, ਜੀ ਆਇਆ ਮੇਰਾ ਮਜ਼ਲੂਮ ਬਾਬਾ, ਜੀ ਆਇਆ ਮੇਰਾ ਗਰੀਬ ਬਾਬਾ, ਬਾਬਾ ਮੈਂ ਲੁਹਦੀ ਵਧੀ ਆ। ਜ਼ਾਲਿਮ ਮਿਲਣ ਨਹੀਂ ਦਿੰਦੇ ਜਵਾਨਾ ਆਖਰੀ ਵੈਣ, ਜ਼ਾਲਿਮ ਰੋਵਣ ਨਹੀਂ ਦਿੰਦੇ, ਮੈਂ ਲੁਹਦੀ ਵਧੀ ਆ। ਜਵਾਨਾ ਉਹ ਬਾਬੇ ਨੂੰ ਡਿੱਠਾ, ਇਸ ਬੇਦਾਰ ਹੋਈਏ ਯਾ ਜ਼ਹਰਾ, ਰੋ ਕੇ ਆਦੀਏ ਸੱਜਾ ਦੁਆ ਮੰਗ ਮੈਨੂੰ ਬਾਬਾ ਮਿਲੇ, ਆਵਾਜ਼ ਆਉਂਦੀ ਹੈ ਮੈਂ ਰਾਤੀ ਬਾਬਾ ਖਾਬ ਵਿੱਚ ਡਿੱਠਾ, ਯਾ ਜ਼ਹਰਾ ਬੀਬੀ ਸਕੀਨਾ ਤੇਰੇ ਦੁੱਖ ਪੜਦੇ ਮਰ ਕਿਉਂ ਨਹੀਂ ਸਕੇ, ਉਹ ਜਵਾਨਾ ਬਜ਼ੁਰਗਾਂ ਰੋ ਕੇ ਆਦਨ ਮੈਂ ਬਾਬਾ ਖਾਬ ਵਿੱਚ ਡਿੱਠਾ ਹੈ, ਬਾਬੇ ਦੀਆਂ ਜ਼ੁਲਫਾਂ ਸੱਜੇ ਦੀਆਂ ਖੱਬੇ ਵਲੀਆਂ ਹੋਈਆਂ, ਖੱਬੇ ਦੀਆਂ ਸੱਜੇ ਵਲੀਆਂ ਹੋਈਆਂ, ਅੱਜ ਮੰਗ ਦੁਆ ਮੈਨੂੰ ਬਾਬੇ ਦਾ ਸਰ ਮਿਲੇ। ਉਹ ਜਵਾਨਾ ਵੈਣ ਕੀਤੇ ਨੇ ਸ਼ਾਮ ਦੀ ਨਗਰੀ ਹਲ ਗਈਏ, ਮੈਂ ਨਾ ਕਰਾਂ ਮਲੰਗ, ਸ਼ਾਮ ਦੀ ਨਗਰੀ ਹਲ ਗਈਏ, ਜਜ਼ੀਜ ਪਲੰਗ ਤੋਂ ਡੱਠੇ ਸਿਪਾਹੀ ਤਹਿਰ ਨਾਲ ਵੀ ਸਿਪਾਹੀ ਆ ਦਿਆ, ਤੇ ਕਿਆਮਤ ਤਾਂ ਨਹੀਂ ਆ ਗਈ, ਇਹ ਆਦੇ ਕਿਆਮਤ ਨਹੀਂ, ਧੀ ਬਾਬੇ ਦਾ ਸਰ ਬੈਠੀ ਮੰਗਦੀ ਹੈ। ਉਹ ਜਵਾਨਾ ਉਹ ਸਰ ਦਾ ਨਾਮ ਆਇਆ ਦੇ ਸਰ ਚਾਹ ਮਤਾ ਸ਼ਾਮ ਗਰਕ ਹੋ ਵਜੇ, ਉਹ ਛੋਟੀ ਔਲਾਦ ਲੈ ਉਹ ਸਰ ਚਾਹ ਕੇ ਜ਼ਿੰਦਾ ਹੁੰਦੇ ਦਰਵਾਜ਼ੇ 'ਤੇ ਆਏ ਕੋਲ ਆਖੜੇ ਅਕਲ ਮਾਰ ਗਿਆ ਲੈ ਸਜਾ ਬਾਹਰਾ ਬਾਬਾ ਮਿਲਣ ਆਈ, ਉਹ ਨਾਮ ਲਾ ਲਿਓ ਮੈਂ ਬਾਂਡੀ ਕਸਮੇ ਨਿਆਏ ਜਿਵੇਂ ਜੇ ਇੱਕ ਦੋ ਪਾਣੀ ਆਉਂਦਾ ਆ, ਰੋ ਗਿਆ ਲੈ ਜੀ ਆਇਓ ਮੇਰਾ ਗਰੀਬ ਬਾਬਾ, ਜੀ ਆਇਓ ਮੇਰਾ ਮਜ਼ਲੂਮ ਬਾਬਾ, ਉਹ ਜਵਾਨਾ ਉਹ ਰੇਸ਼ਮ ਦਾ ਰੁਮਾਲ ਆਈ ਮੈਂ ਤਾਸ਼ਤਾ ਮਜ਼ਲੂਮ ਦਾ ਸਰਾ, ਉਹ ਜਵਾਨਾ ਉਹ ਬਜ਼ੁਰਗ ਉਹ ਸਰ ਚਾਹ ਕੇ ਅੰਦਰ ਆਇਆ, ਅਕਲ ਮਾਰ ਗਿਆ ਲੈ ਸਕੀਨਾ ਬਾਹਰਾ ਬਾਬਾ ਮਿਲਣ ਆਈ, ਉਹ ਜਵਾਨਾ ਵੀ ਮੈਂ ਆਈ ਹੈ ਜਿਵੇਂ ਜਿੱਕ ਦੋ ਪਾਣੀ ਆਉਂਦਾ ਆ, ਰੋ ਗਿਆ ਜੀ ਆਓ ਮੇਰਾ ਗਰੀਬ ਬਾਬਾ, ਆਓ ਮੇਰਾ ਮਜ਼ਲੂਮ ਬਾਬਾ, ਆਓ ਮੇਰਾ ਪਰਦੇਸੀ ਬਾਬਾ, ਉਹ ਜਵਾਨਾ ਉਹ ਧੀਆਂ ਨੂੰ ਪਿਓ ਤੂੰ ਬੜੇ ਮਾਣ ਹੁੰਦਾ ਲਾ, ਉਹ ਜਵਾਨਾ ਉਹ ਬਜ਼ੁਰਗਾਂ ਰੋ ਕਿਆ ਦੀ ਆਓ ਮੇਰਾ ਮਜ਼ਲੂਮ ਬਾਬਾ ਕੋਲ ਆਈਏ, ਰੋ ਕਿਆ ਦੀ ਸਜਾਦ ਮੈਂ ਬਾਬੇ ਨੂੰ ਮਿਲਣ ਆਇਆ, ਉਹ ਮੈਂ ਜ਼ਿੰਦਾ ਰਹਿਣਾ ਕੋਈ ਨਹੀਂ ਸਜਾਦ, ਉਹ ਜਵਾਨਾ ਉਹ ਬਜ਼ੁਰਗਾਂ ਕੋਲ ਆ ਖੜੀਏ, ਰੋ ਕਿਆ ਦੀ ਡਾਰੀ ਮਿੰਨਤ ਲਾ ਮੇਰੇ ਉੱਤੇ ਗਏ ਸਾਦ ਲਾ, ਆਵਾਜ਼ ਆਉਂਦੀ ਹੈ ਦੱਸ ਸਕੀਨਾ, ਰੋ ਗਿਆ ਦੀ ਦਾਦੀ ਮੈਂ ਬਾਬੇ ਨੂੰ ਮਿਲਣਾ ਹੈ, ਮੈਂ ਜ਼ਿੰਦਾ ਰਹਿਣਾ ਕੋਈ ਲਈ, ਆਵਾਜ਼ ਆਉਂਦੀ ਹੈ ਦਾਦੀ ਮੈਂ ਨੱਤ ਲਾਵੇ, ਮੈਂ ਜਿਹੜੇ ਲੈ ਟੁਰ ਵੰਜਾ ਮੇਰੀ ਮਈਆ ਤੇ ਕਬਰ ਚ ਲਾਵੇ ਜਾ, ਰੋ ਗਿਆ ਦੀ ਇਹੋ ਪਤਾ ਹੁੰਦਾ ਨਬੀ ਤੋਂ ਜ਼ਿੰਦਗੀ ਨਾ ਮੰਗਦੀ ਹੈ, ਉਹ ਜਵਾਨਾ ਉਹ ਬਜ਼ੁਰਗਾਂ ਰੋ ਗਿਆ ਦੀ ਸਜਾਦ, ਆਖਰੀ ਜੁਮਲਾ ਮਿੰਬਰ ਪਿਆ ਚੁੜੇ ਨਾ ਹੋ ਗਈ ਹੈ ਮੇਰੇ ਹਿੱਸੇ ਦੀ ਪੜਾਈ, ਜਵਾਨਾ ਰੋ ਗਿਆ ਦੀ ਸਜਾਦ ਹੁਣ ਬਾਬੇ ਦਾ ਸਰ ਦੇ, ਉਹ ਜਵਾਨਾ ਉਹ ਸਰ ਚਾਹੇ ਜ਼ਮੀਨ ਤੇ ਲੇਟ ਗਈ ਆ, ਰੋ ਕਿਆ ਦੀ ਬਾਬਾ ਮੈਂ ਜੋ ਦੇਖ ਮੈਂ ਬੁੱਢੜੀ ਹੋ ਗਈ, ਬਿਸਮਿਲਾ ਬਿਸਮਿਲਾ ਮੈਂ ਨੌਕਰਾਂ ਯਾਰ ਮੈਂ ਨੌਕਰਾਂ, ਹਵਾ ਮੈਂ ਨੌਕਰਾਂ ਮਲੰਗ ਮੈਂ ਨੌਕਰਾਂ, ਜ਼ਿੰਦਗੀ ਦਾ ਪਤਾ ਨਹੀਂ ਆ, ਆਵਾਜ਼ ਆਉਂਦੀ ਹੈ ਬਾਬਾ ਨੇ ਆਖ ਮੈਂ ਬੁੱਢੜੀ ਹੋ ਗਈ ਆ, ਬਾਬਾ ਮੇਰੇ ਕੰਨ ਜ਼ਖਮੀ ਹੈ ਨਾ, ਰੋ ਕਿਆ ਦੀ ਬਾਬਾ ਮੈਂ ਜੋ ਦੇਖ ਸ਼ਾਮ ਦੀਆਂ ਲੜਕੀਆਂ ਪਲੰਗਾਂ ਤੇ ਸੁੱਤੀ ਹੋਏ, ਬਾਬਾ ਮੈਂ ਮਿੱਟੀ ਤੇ ਸੁੱਤੀ ਹੋਈ ਆ, ਉਹ ਜਵਾਨਾ ਮਜ਼ਲੂਮ ਦੀਆਂ ਅੱਖਾਂ ਖੁੱਲੀਆਂ, ਰੋ ਕਿਆ ਦਿਨ ਸਕੀਨਾ ਕੋਈ ਸ਼ਾਮ ਦਾ ਮੇਰੀ ਸੈਣ ਰੁਨੀ ਹੈ, ਰੋ ਕੇ ਆਦੀ ਬੈਠੀਏ ਰੁਖਸਾਰ ਗਵਾਏ ਲੈ, ਆਇਓ ਦੀ ਤੇਰੀ ਦੇ ਤੇ ਜਿਹੜੇ ਜ਼ਾਲਮ
बिस्मिल्लाह मुकमाए पहले दूर विलाए बिस्मिल्लाह बिस्मिल्लाह वाले चादर लुटिया पीछे खाए में जलाए ओ जम जमाना बुजुर्ग टुर गई है इवें पर्दारा ना मजलूम दीदी आई कफन मैला चोला ओ जमाना ओ सजाद मैया चा के टुर पाए जिमें जो शायन रबाब दीदी खड़ी आई रो के खड़िया दिए एक लाजा रोक ओ बीमार मला मिला तमड़ी ते लईवाल रोके आधी मैदा मुक गया रिश्ता बिस्मिल्लाह बिस्मिल्लाह मैं नौकरा जवाना मैं नौकरा मलंग हाथ न बाद जिंदगी का कोई पता नहीं जवाना कटी कटाई कबर मिलिए रोंदा खड़ाया रो क्या दा खड़ा है कबर बड़ा बड़ा ला कौन आवाज आइए मैं जा फिर जन्ना जड़े ले दी तेरी भैन शाम टुरी आई तेरा बाबा रो क्या दा जा फिर मेरा सजाद मजबूर आवाज आती है कबर खटन कोई नहीं है ओ जवानो डेडा खड़ा है मैयत कौन लावे या चार रात बरामद दोए ने गवाज या वंडे मैं अकबर ओ जवानो बेड़िया ने बिरा बैठे हो अकबर दा नाम है मैयत कम गया है रो के आधी है तै को ना मिलना पर मिल दिया ते एक शर्त ते गल लाचा रो के आधी है गोल के तड़िया अल्लाह अल्लाह